वाहेगुरु जी का खालसा वाहेगुरु जी की फतेह। अनमोल विचार चैनल विच आप सब का स्वागत है। अपनी अज की वीडियो शुरू करन तो पहला आप जी के चरणों में बेनती है कि वीडियो नू पूरा अंत तक ध्यान दे नाल जरूर सुनियो, क्योंकि अज की वीडियो की एक एक गल बहुत कीमती आ। अज की वीडियो के विच्चों सानू बहुत कुछ सीखण नू मिल जाना है। दावे दे नाल कह सकते हैं कि अज की वीडियो सुनने तो बाद साडी जिंदगी दे विच एक चंगा बदलाव जरूर आएगा। जो भी असी गलतियां जाने अनजाने दे विच कर रहे हैं उन्हां दे उत्ते गौर जरूर करांगे, वह गलतियां नू सुधारन की कोशिश जरूर करांगे। तो इस करके अज की वीडियो नू पूरा अंत तक ध्यान दे नाल जरूर सुनना। जेकर यह वीडियो तुहानू चंगी लगी तो फिर इस नू लाइक ते शेयर कर देना, नाल नाल कमेंट बॉक्स दे विच जाके अपने विचार या फिर वाहिगुरु जी जरूर लिख के आना। तो आओ अज की वीडियो शुरू करते हैं। कहिंदे एक बार की गल है कि एक नौजवान लड़का, उसका नवा नवा विआह होया तो उहदा अपनी पत्नी दे नाल बहुत मोह सी, बड़ा प्यार सी। तो मोह दे चलदिआं पत्नी ने कहा कि मैं पहाड़ी इलाके दे विच रहना चाहुंदी हाँ। तो कहिंदे उस नौजवान ने अपनी पत्नी दे मोह विच उहदी उह गल मन्नी अते पहाड़ी इलाके दे विच एक छोटा जिहा घर लै लिया। कहिंदे घर दे अगे एक बड़ा ही वड्डा दरख्त सी, उस दरख्त दे उत्ते कई तरह दे पंछी आउंदे आके बैठदे, आपो अपनी आवाज दे विच गीत गाउंदे। ते कहिंदे उहनां दी आवाज, उहनां दा चहकना बड़ा ही प्यारा लगदा सी, सब दे मन नूं मोह लैंदे सी। ते कहिंदे इदां ही समां बीतदा गया, उस नौजवान दे घर एक पुत्तर ने जन्म लिया। हुण पुत्तर दी प्राप्ति तों बाद तां उह नौजवान बहुत खुश सी। हुण उह नौजवान दा अपने पुत्र दे नाल मोह वध गया। अपने पुत्र दी खुशी दे लई उह कुछ भी कर सकदा सी, कोई भी चीज मंगदा उहनूं लिया के दिंदा। कहिंदे उहनूं पुत्र 3 साल दा होया तां एक दिन अपने पुत्र नूं अपनी गोद विच चुक के जद अपने घर तों बाहर निकलिया तां सामने जिहड़ा दरख्त सी उहदे उपर एक बुलबुल गीत गा रही सी। कहिंदे जद बुलबुल नूं गौर नाल देखिया तां उहदे कोल उहदे छोटे छोटे 3 बच्चे सी। हुण कहिंदे इधर नौजवान ने अपना बच्चा चुकिया होया, उधर कोयल अपने बच्चों दे नाल गीत गा रही आ। ते इह बच्चे ने जिद कीती कि मैनूं उह छोटा बच्चा चाहीदा है, मैं उहदे नाल खेडना है। ते कहिंदे हुण इह नौजवान अपने पुत्र दे मोह दे विच अन्ना होया, उहने इह वी नहीं देखिया कि उह छोटे छोटे बच्चे ने, पर इहने तां अपने पुत्र दी खुशी नूं मुख रखदिआं होया अपने पैर दे विचों चप्पल उतारी अते बुलबुल दे बच्चियां वल वगा के मार दित्ती। कहिंदे जद चप्पल जाके बच्चियां नूं लगी तां दो तां किंज ना किंज करके संभल गए, पर एक धरती दे उत्ते आण डिग्गिआ। उह बच्चा धरती दे उत्ते डिगदिआं सार ही दम तोड़ गिआ, भाव कि मर गिआ। पर इह नौजवान नूं कोई फर्क नहीं पिआ, उह अपने पुत्र दे मोह दे विच अन्ना होइआ। उहने मरे होए बोट नूं चुक के अपने पुत्र नूं दे दित्ता। पुत्र ने उह बोट दे नाल बहुत कुछ किया, कदे उहदियां अक्खां नूं खोलण दी कोशिश करे, कदे उहदी चुंझ नूं, इदां करदिआं करदिआं उहने उहदा इक इक पर खिलार दित्ता। कहिंदे हुण उह बोट दे विच कोई जान नहीं सी, उह हिल जुल नहीं सी कर रिहा। तां उस नौजवान दे पुत्तर ने जोर नाल उह बोट नूं उपर वल नूं उछालिया ते उह बोट फिर धरती ते आण डिग्गिआ। कहिंदे इह सब कुछ हो रिहा सी पर उह नौजवान नूं कोई फर्क नहीं सी पै रिहा। उह तां इह देख के खुश सी कि मेरा पुत्तर इहदे नाल खेड रिहा है। उह अपने पुत्तर नूं खेडदिआं होइआं देख के बड़ा खुश हो रिहा सी। अते अपने नाल वी कई वार इदां हो जांदा है कि आपां वी मोह दे विच अन्ने होए कई वार कुछ गलत कम कर बैठदे हां। मोह दे विच बंदे नूं गलत सही दा फर्क ही नहीं पता लगदा। कई बार बंदा मोह विच फसिया गलत काम करके अपने सिर दे उत्ते पापां दी पंड नूं भारी कर लैंदा है। तो बस कहिंदे उह नौजवान नूं वी अपने पुत्तर दी खुशी दिस रही सी, उहनूं ना तां उह बेजबान बच्चे दा दुख नजर आया ना ही उस बुलबुल दा दर्द नजर आया। कहिंदे जद बुलबुल दा आखिया कि उहदा इक बच्चा मर चुकिआ है तां कहिंदे उहने गाउणा बंद कर दित्ता, चुप चाप अपने बच्चियां नूं समेट के बैठ गई। ते कहिंदे इधर उस नौजवान दा बच्चा वी ਉਹ ਮਰੇ ਹੋਏ ਬੋਟ ਤੋਂ ਅੱਕ ਕੇ ਆਪਣੇ ਘਰ ਵਿੱਚ ਚਲਿਆ ਗਿਆ। ਉਹ ਨੌਜਵਾਨ ਵੀ ਉਸੇ ਦੇ ਮਗਰ ਚਲਿਆ ਗਿਆ। ਇਦਾਂ ਹੀ ਕਹਿੰਦੇ ਸਮਾਂ ਬੀਤਦਾ ਗਿਆ। ਇੱਕ ਮਹੀਨਾ ਬੀਤ ਗਿਆ, ਬਰਸਾਤ ਦਾ ਮੌਸਮ ਸ਼ੁਰੂ ਹੋ ਗਿਆ। ਕਹਿੰਦੇ ਇੱਧਰ ਬੁਲਬੁਲ ਦੇ ਬੱਚੇ ਵੀ ਵੱਡੇ ਹੋ ਗਏ ਸੀ, ਹੁਣ ਉਹ ਆਪਣੀ ਉਡਾਨ ਆਪੇ ਭਰ ਸਕਦੇ ਸੀ ਅਤੇ ਉਹ ਉਡਾਨ ਭਰ ਕੇ ਇੱਥੋਂ ਕਿਤੇ ਦੂਰ ਚਲੇ ਗਏ।
ਉਹ ਬੁਲਬੁਲ ਕਦੇ ਕਦਾਈ ਉਸ ਦਰਖਤ ਦੇ ਉੱਤੇ ਆਉਂਦੀ ਗੀਤ ਗਾਉਂਦੀ। ਇੱਧਰ ਨੌਜਵਾਨ ਵੀ ਆਪਣੀ ਪਤਨੀ ਅਤੇ ਆਪਣੇ ਬੱਚੇ ਦੇ ਵਿੱਚ ਬਿਜੀ ਸੀ, ਪਰ ਕਹਿੰਦੇ ਜਦੋਂ ਬਰਸਾਤ ਦਾ ਮਹੀਨਾ ਸ਼ੁਰੂ ਹੋਇਆ ਤਾਂ ਲਗਾਤਾਰ ਬਰਸਾਤਾਂ ਪੈ ਰਹੀਆਂ ਸੀ, ਜੋ ਘਰ ਦਾ ਰਾਸ਼ਨ ਪਾਣੀ ਸੀ ਉਹ ਵੀ ਖਤਮ ਹੋ ਰਿਹਾ ਸੀ। ਤਾਂ ਪਤਨੀ ਨੇ ਕਿਹਾ ਵੀ ਜਦ ਵੀ ਬਾਰਿਸ਼ ਥੋੜ੍ਹੀ ਜਿਹੀ ਘੱਟ ਹੋਵੇ ਤਾਂ ਤੁਸੀਂ ਬਾਜ਼ਾਰ ਤੋਂ ਜਾ ਕੇ ਰਾਸ਼ਨ ਲੈ ਆਉਣਾ। ਤਾਂ ਕਹਿੰਦੇ ਦੋ ਦਿਨਾਂ ਤੋਂ ਲਗਾਤਾਰ ਬਰਸਾਤ ਹੋ ਰਹੀ ਸੀ, ਜਦੋਂ ਹੀ ਥੋੜ੍ਹੀ ਜਿਹੀ ਬਰਸਾਤ ਰੁਕੀ ਤਾਂ ਉਹ ਨੌਜਵਾਨ ਆਪਣੀ ਪਤਨੀ ਅਤੇ ਆਪਣੇ ਬੱਚੇ ਨੂੰ ਘਰ ਵਿੱਚ ਛੱਡ ਕੇ ਬਾਜ਼ਾਰ ਚੱਲਿਆ ਗਿਆ ਕਿ ਚਲੋ ਰਾਸ਼ਨ ਲੈ ਕੇ ਆਉਣਾ ਹਾਂ। ਪਰ ਕਹਿੰਦੇ ਜਿਉਂ ਹੀ ਉਹ ਬਾਜ਼ਾਰ ਪਹੁੰਚਿਆ ਬਾਰਿਸ਼ ਪਹਿਲਾਂ ਨਾਲੋਂ ਵੀ ਜ਼ਿਆਦਾ ਤੇਜ਼ ਹੋ ਗਈ, ਬਾਰਿਸ਼ ਦਾ ਪਾਣੀ ਵੱਧ ਗਿਆ, ਬਾਜ਼ਾਰ ਭਰ ਗਿਆ। ਉਹ ਨੌਜਵਾਨ ਬਾਜ਼ਾਰ ਦੇ ਵਿੱਚ ਹੀ ਫਸ ਗਿਆ ਅਤੇ ਇੱਧਰ ਉਸਦੀ ਪਤਨੀ ਅਤੇ ਬੱਚਾ ਜੋ ਘਰ ਵਿੱਚ ਇਕੱਲੇ ਸੀ, ਘਰ ਪਹਾੜੀ 'ਤੇ ਸੀ, ਇੱਧਰ ਕਹਿੰਦੇ ਬੱਦਲ ਫਟਿਆ ਅਤੇ ਬੱਦਲ ਫਟਣ ਕਰਕੇ ਇਹਦਾ ਘਰ, ਪਤਨੀ, ਬੱਚਾ ਸਭ ਕੁਝ ਰੁੜ ਗਿਆ। ਇਹ ਬੇਖਬਰ ਬਾਜ਼ਾਰ ਦੇ ਵਿੱਚ ਜਦ ਦੂਸਰੇ ਦਿਨ ਬਾਰਿਸ਼ ਰੁਕੀ ਤਾਂ ਇਹ ਰਾਸ਼ਨ ਲੈ ਕੇ ਆਪਣੇ ਘਰ ਵਿੱਚ ਆਇਆ। ਆ ਕੇ ਦੇਖਦਾ ਕਿ ਉੱਥੇ ਤਾਂ ਕੁਝ ਵੀ ਨਹੀਂ ਬਚਿਆ। ਕਹਿੰਦੇ ਇਹਨੂੰ ਪਤਾ ਲੱਗਾ ਵੀ ਬੱਦਲ ਫਟਣ ਕਰਕੇ ਸਾਰਾ ਕੁਝ ਤਬਾਹ ਹੋ ਗਿਆ ਹੈ। ਕਹਿੰਦੇ ਇਹਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ, ਇਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ। ਇਹ ਤਾਂ ਬਸ ਪਾਗਲਾਂ ਵਾਂਗ ਇੱਧਰ ਉੱਧਰ ਭਟਕਣ ਲੱਗਾ, ਆਪਣੀ ਪਤਨੀ ਆਪਣੇ ਬੱਚੇ ਨੂੰ ਲੱਭਣ ਲੱਗਾ, ਪਰ ਉਹ ਤਾਂ ਪਾਣੀ ਵਿੱਚ ਰੁੜ ਗਏ ਸੀ, ਉਹਨਾਂ ਨੇ ਕਿੱਥੋਂ ਲੱਭਣਾ ਸੀ। ਕਹਿੰਦੇ ਇਹ ਇੱਦਾਂ ਹੀ ਭਟਕਦਿਆਂ ਭਟਕਦਿਆਂ ਕਿਤੇ ਦੂਰ ਜਾ ਕੇ ਇੱਕ ਦਰਖਤ ਦੇ ਹੇਠਾਂ ਡਿੱਗ ਗਿਆ। ਪਤਾ ਨਹੀਂ ਇੱਕ ਦਿਨ ਬਾਅਦ ਜਾਂ ਦੋ ਦਿਨਾਂ ਬਾਅਦ ਇਹਦੇ ਚਿਹਰੇ ਦੇ ਉੱਪਰ ਤੇਜ਼ ਸੂਰਜ ਦੀ ਰੋਸ਼ਨੀ ਪਈ ਤਾਂ ਇਹਨੂੰ ਹੋਸ਼ ਆਇਆ। ਜਦ ਹੋਸ਼ ਆਇਆ, ਅੱਖਾਂ ਖੋਲੀਆਂ ਤਾਂ ਇਹਨੇ ਆਪਣੇ ਆਸ ਪਾਸ ਕਈ ਫਲ ਫਰੂਟ ਡਿੱਗੇ ਹੋਏ ਦੇਖੇ। ਇੰਝ ਲੱਗ ਰਿਹਾ ਸੀ ਕਿ ਕੋਈ ਦਰਖਤ ਦੇ ਉੱਤੇ ਬੈਠਾ ਪੰਛੀ ਇਹਦੇ ਲਈ ਫਲ ਸੁੱਟ ਰਿਹਾ ਹੋਵੇ। ਕਹਿੰਦੇ ਇਹਨੇ ਇੱਕ ਦੋ ਫਲ ਚੁੱਕ ਕੇ ਖਾਧੇ, ਫਲ ਖਾਣ ਕਰਕੇ ਸਰੀਰ ਵਿੱਚ ਆਸਰਾ ਹੋਇਆ। ਇਹਨੇ ਅੱਖਾਂ ਭਰ ਕੇ ਉਹ ਦਰਖਤ ਦੇ ਉੱਪਰ ਵੇਖਿਆ ਤਾਂ ਇਹ ਤਾਂ ਉਹੀ ਬੁਲਬੁਲ ਸੀ ਜਿਹਦੇ ਬੱਚੇ ਨੂੰ ਮਾਰ ਕੇ ਇਹਨੇ ਆਪਣੇ ਪੁੱਤਰ ਦਾ ਖਿਡੌਣਾ ਬਣਾ ਦਿੱਤਾ ਸੀ। ਕਹਿੰਦੇ ਉਹ ਬੁਲਬੁਲ ਨੂੰ ਦੇਖ ਕੇ ਬੜਾ ਸ਼ਰਮਿੰਦਾ ਹੋਇਆ, ਸਾਰੀ ਘਟਨਾ ਅੱਖਾਂ ਦੇ ਅੱਗੋਂ ਬੀਤ ਗਈ, ਲੰਘ ਗਈ। ਇਹ ਰੋਣ ਲੱਗਾ, ਪਰ ਕਹਿੰਦੇ ਬੁਲਬੁਲ ਇਹਦੇ ਸਿਰ ਦੇ ਉੱਤੇ ਮੰਡਰਾਉਣ ਲੱਗੀ, ਉੱਡਣ ਲੱਗੀ, ਕੁਝ ਬੋਲ ਰਹੀ ਸੀ। ਇੰਝ ਲੱਗਦਾ ਸੀ ਜਿਵੇਂ ਕਹਿ ਰਹੀ ਹੋਵੇ ਕਿ ਕੋਈ ਗੱਲ ਨਹੀਂ, ਤੂੰ ਪਿਛਲੀਆਂ ਗੱਲਾਂ ਨੂੰ ਭੁੱਲ ਜਾ, ਕਿਉਂਕਿ ਕੁਦਰਤ ਨੇ ਸਾਨੂੰ ਦੇਣਾ ਸਿਖਾਇਆ ਹੈ, ਕੁਦਰਤ ਨੇ ਸਾਨੂੰ ਇੱਕ ਦੂਸਰੇ ਦੀ ਮਦਦ ਦੇ ਲਈ ਬਣਾਇਆ ਹੈ, ਪਰ ਜੇਕਰ ਆਪਾਂ ਹੀ ਇੱਕ ਦੂਸਰੇ ਦੀ ਮਦਦ ਨਾ ਕਰਾਂਗੇ ਤਾਂ ਫਿਰ ਕੌਣ ਕਰੇਗਾ। ਕਹਿੰਦੇ ਉਹ ਬੁਲਬੁਲ ਲਗਾਤਾਰ ਕੁਝ ਬੋਲ ਰਹੀ ਸੀ, ਇੰਝ ਹੀ ਲੱਗ ਰਿਹਾ ਸੀ ਜਿਵੇਂ ਉਸ ਨੌਜਵਾਨ ਨੂੰ ਚੁੱਪ ਕਰਵਾ ਰਹੀ ਹੋਵੇ, ਹੌਸਲਾ ਦੇ ਰਹੀ ਹੋਵੇ। ਕਹਿੰਦੇ ਨੌਜਵਾਨ ਰੋਣੋਂ ਤਾਂ ਚੁੱਪ ਹੋ ਗਿਆ, ਪਰ ਸੋਚਣ ਲੱਗਾ ਕਿ ਮੇਰਾ ਸਭ ਕੁਝ ਰੁੜ ਗਿਆ, ਮੇਰਾ ਸਭ ਕੁਝ ਗਵਾਚ ਗਿਆ, ਮੇਰੇ ਕੋਲ ਕੁਝ ਵੀ ਨਹੀਂ ਬਚਿਆ, ਮੈਂ ਕਿਹਦੇ ਸਹਾਰੇ ਜੀਵਾਂਗਾ। ਫਿਰ ਦੂਸਰੇ ਹੀ ਪਲ ਮਨ ਵਿੱਚ ਸੋਚਿਆ ਕਿ ਮੇਰਾ ਸਭ ਕੁਝ ਮੇਰੇ ਤੋਂ ਗਵਾਚ ਗਿਆ, ਮੇਰੇ ਤੋਂ ਦੂਰ ਤੁਰ ਗਿਆ, ਪਰ ਜੇ ਮੈਂ ਹੁਣ ਵੀ ਨਾ ਸਮਝਿਆ, ਹੁਣ ਵੀ ਨਾ ਕੁਝ ਸਿੱਖਿਆ ਤਾਂ ਫਿਰ ਮੇਰਾ ਤਾਂ ਜੀਣਾ ਵਿਅਰਥ ਹੈ ਨਾ। ਕਹਿੰਦੇ ਉਨੀ ਦੇਰ ਤੱਕ ਉਹ ਬੁਲਬੁਲ ਉੱਡਦਿਆਂ ਉੱਡਦਿਆਂ ਇਹਦੇ ਸਾਹਮਣੇ ਆਣ ਬੈਠੀ। ਇਹ ਉਹਨੂੰ ਬੁਲਬੁਲ ਨੂੰ ਦੇਖ ਕੇ ਹੋਰ ਵੀ ਭਾਵੁਕ ਹੋ ਗਿਆ, ਕਿਉਂਕਿ ਚੰਗੀ ਤਰ੍ਹਾਂ ਪਹਿਚਾਣ ਗਿਆ ਸੀ ਕਿ ਇਹ ਉਹੀ ਬੁਲਬੁਲ ਆ ਜਿਹਦੇ ਨਾਲ ਮੈਂ ਇੰਨਾ ਮਾੜਾ ਕੀਤਾ, ਅਤੇ ਇਹ ਬੁਲਬੁਲ ਲਗਾਤਾਰ ਮੇਰਾ ਚੰਗਾ ਕਰ ਰਹੀ ਆ। ਪਤਾ ਨਹੀਂ ਕਿੰਨੇ ਦਿਨਾਂ ਤੋਂ ਮੇਰੇ ਸਿਰਹਾਣੇ ਬੈਠੀ, ਮੇਰੇ ਕੋਲ ਫਲ ਸੁੱਟ ਰਹੀ ਆ, ਮੇਰੀ ਮਦਦ ਕਰ ਰਹੀ ਆ। ਕਹਿੰਦੇ ਉਹ ਬੜਾ ਸ਼ਰਮਿੰਦਾ ਹੋਇਆ, ਉੱਚੀ ਉੱਚੀ ਰੋਣ ਲੱਗਾ। ਬੁਲਬੁਲ ਨੇ ਫਿਰ ਬੋਲਣਾ ਸ਼ੁਰੂ ਕਰ ਦਿੱਤਾ, ਜਿਵੇਂ ਉਹਨੂੰ ਕੁਝ ਮਤ ਦੇ ਰਹੀ ਹੋਵੇ, ਕੁਝ ਸਮਝਾ ਰਹੀ ਹੋਵੇ, ਕੁਝ ਹੌਸਲਾ ਦੇ ਰਹੀ ਹੋਵੇ। ਤਾਂ ਕਹਿੰਦੇ ਉਹ ਨੌਜਵਾਨ ਨੇ ਹੱਥ ਜੋੜ ਕੇ ਬੁਲਬੁਲ ਨੂੰ ਕਿਹਾ ਕਿ ਬੁਲਬੁਲ ਭੈਣੇ, ਅੱਜ ਤੋਂ ਤੂੰ ਮੇਰੀ ਗੁਰੂ ਆ, ਕਿਉਂਕਿ ਤੂੰ ਮੈਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਆ, ਤੂੰ ਮੈਨੂੰ ਬਹੁਤ ਕੁਝ ਸਿਖਾਇਆ ਹੈ, ਤੇਰੀ ਦਿੱਤੀ ਹੋਈ ਸਿੱਖਿਆ ਦੇ ਚੱਲ ਕੇ ਹੁਣ ਮੈਂ ਆਪਣਾ ਜੋ ਵੀ ਬਾਕੀ ਦਾ ਜੀਵਨ ਬਚਿਆ ਹੈ ਨਾ, ਇਹ ਦੂਜਿਆਂ ਦੇ ਲੇਖੇ ਲਾ ਦੇਣਾ ਹੈ। ਪਹਿਲਾਂ ਮੈਂ ਆਪਣੇ ਆਪ ਦੇ ਲਈ ਜੀਂਦਾ ਸੀ, ਪਰ ਹੁਣ ਮੈਂ ਦੂਜਿਆਂ ਦੇ ਲਈ ਜੀਵਾਂਗਾ, ਦੂਜਿਆਂ ਦਾ ਸਹਾਰਾ ਬਣਾਂਗਾ, ਦੂਸਰਿਆਂ ਦੀ ਮਦਦ ਕਰਾਂਗਾ ਅਤੇ ਮਦਦ ਵੀ ਬਿਨਾਂ ਭੇਦਭਾਵ ਤੋਂ ਕਰਾਂਗਾ। ਕਹਿੰਦੇ ਉਸ ਦਿਨ ਤੋਂ ਹੀ ਉਹ ਨੌਜਵਾਨ ਨੇ ਫਿਰ ਤੋਂ ਹਿੰਮਤ ਕੀਤੀ, ਹੌਸਲਾ ਕੀਤਾ, ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਜੋ ਵੀ ਮਿਹਨਤ ਕਰਕੇ ਕਿਰਤ ਕਮਾਈ ਕਰਦਾ ਉਹਦੇ ਵਿੱਚੋਂ ਉਹ ਦੀਨ ਦੁਖੀਆਂ ਦਾ ਸਹਾਰਾ ਬਣਦਾ, ਉਹਨਾਂ ਦੀ ਮਦਦ ਕਰਦਾ, ਕਿਸੇ ਲੋੜਵੰਦ ਨੂੰ ਕੱਪੜੇ ਲੈ ਕੇ ਦੇ ਦਿੰਦਾ, ਕਿਸੇ ਨੂੰ ਭੋਜਨ ਦੇ ਲਈ ਰਾਸ਼ਨ ਦੇ ਆਉਂਦਾ, ਕਿਸੇ ਗਰੀਬ ਦਾ ਇਲਾਜ ਕਰਵਾ ਦਿੰਦਾ। ਜਿੰਨੇ ਯੋਗਾ ਸੀ ਨਾ ਉਹਨੇ ਆਪਣਾ ਬਾਕੀ ਦਾ ਸਾਰਾ ਜੀਵਨ ਸੇਵਾ ਦੇ ਵਿੱਚ ਲਾ ਦਿੱਤਾ।
निक्की जी कहानी सानू भी बहुत कुछ सिखाउंदी आ। इह कहानी तो कई तरह दीआं सिक्ख्यावां सानू मिलदीआं ने। पहली सिक्ख्या कि कई बार जिथे सानू लगदा ना भी हुण सब कुछ खत्म हो गया, हुण जीण दा कोई फायदा ही नहीं, पर जिथे सब कुछ खत्म हो जावे उत्थों भी एक नवीं शुरुआत कीती जा सकदी आ। ਅਤੇ ਦੂਸਰੀ, ਇਨਸਾਨ ਨੂੰ ਕਦੇ ਵੀ ਹਿੰਮਤ ਹੌਸਲਾ ਨਹੀਂ ਹਾਰਨਾ ਚਾਹੀਦਾ। ਇਨਸਾਨ ਦੇ ਜੋ ਵੀ ਚੰਗੇ ਮਾੜੇ ਕਰਮੇ ਆ ਨਾ, ਉਹਨਾਂ ਦਾ ਭੁਗਤਾਨ ਸਾਨੂੰ ਇਸੇ ਜਨਮ ਦੇ ਵਿੱਚ ਕਰਨਾ ਪੈਂਦਾ ਹੈ। ਇਸ ਕਰਕੇ ਸਾਨੂੰ ਚੰਗੇ ਕਰਮ ਕਮਾਉਣੇ ਚਾਹੀਦੇ ਨੇ। ਚੰਗੇ ਕਰਮ ਕਮਾਵਾਂਗੇ ਤਾਂ ਸਭ ਕੁਝ ਸਾਡੇ ਨਾਲ ਚੰਗਾ ਹੋਵੇਗਾ। ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ, ਸਰਬੱਤ ਦਾ ਭਲਾ ਕਰਨਾ, ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਵੀ ਸਾਨੂੰ ਇਹੋ ਮਤ ਦਿੱਤੀ ਆ ਕਿ ਹੱਕ ਸੱਚ ਦੀ ਕਿਰਤ ਕਰਨੀ, ਕੀਤੀ ਹੋਈ ਕਿਰਤ ਦੇ ਵਿੱਚੋਂ ਵੰਡ ਕੇ ਛਕਣਾ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਵੰਡਣ ਵਾਲੇ ਬਣਾਇਆ ਹੈ। ਨਿਰਸਵਾਰਥ ਹੋ ਕੇ ਸੇਵਾ ਕਰਨੀ ਸਿਖਾਈ ਆ। ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਪ੍ਰਤੀ ਈਰਖਾ ਨਹੀਂ ਰੱਖਣੀ, ਵੈਰ ਵਿਰੋਧ ਨਹੀਂ ਰੱਖਣਾ, ਹਮੇਸ਼ਾ ਦੂਜਿਆਂ ਦਾ ਭਲਾ ਮੰਗਣਾ ਹੈ। ਕਿਉਂਕਿ ਜਿੰਨਾ ਹੀ ਆਪਾਂ ਦੂਸਰਿਆਂ ਦਾ ਭਲਾ ਮੰਗਦੇ ਹਾਂ ਜਾਂ ਭਲਾ ਕਰਦੇ ਹਾਂ ਨਾ, ਓਨਾ ਹੀ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਖੁਸ਼ ਹੁੰਦੇ ਨੇ। ਅਤੇ ਇਹੀ ਸਿੱਖਿਆ ਉਹ ਬੁਲਬੁਲ ਤੋਂ ਉਸ ਨੌਜਵਾਨ ਨੇ ਪ੍ਰਾਪਤ ਕੀਤੀ ਕਿ ਮੈਂ ਇਹ ਬੁਲਬੁਲ ਦੇ ਨਾਲ ਇੰਨਾ ਮਾੜਾ ਕੀਤਾ ਪਰ ਇਹਨੇ ਫਿਰ ਵੀ ਮੇਰਾ ਭਲਾ ਸੋਚਿਆ। ਉਹਦੀ ਅਛਾਈ ਨੂੰ ਦੇਖ ਕੇ ਉਹ ਨੌਜਵਾਨ ਨੂੰ ਵੀ ਮੱਤ ਆ ਗਈ। ਉਹਨੇ ਵੀ ਆਪਣਾ ਬਾਕੀ ਦਾ ਸਾਰਾ ਜੀਵਨ ਸੇਵਾ ਦੇ ਵਿੱਚ ਬਿਤਾ ਦਿੱਤਾ। ਉਹ ਨੌਜਵਾਨ ਨੇ ਕਿਹਾ ਕਿ ਭੈਣੇ, ਮੈਂ ਤੇਰੇ ਤੋਂ ਸੇਵਾ ਸਿੱਖੀ ਆ, ਤੇਰੇ ਤੋਂ ਦੂਜਿਆਂ ਦਾ ਭਲਾ ਕਰਨਾ ਸਿੱਖਿਆ ਹੈ, ਤੇਰੇ ਤੋਂ ਸਿੱਖਿਆ ਹੈ ਕਿ ਗਲਤੀ ਕਰਕੇ ਮਾਫ਼ੀ ਮੰਗਣੀ ਤਾਂ ਆਸਾਨ ਆ ਪਰ ਜੇ ਕਿਸੇ ਨੇ ਗਲਤ ਕੀਤਾ ਹੈ ਉਹਦਾ ਦੁੱਖ ਤੁਸੀਂ ਆਪਣੇ ਆਪ ਤੇ ਹੰਢਾ ਕੇ ਉਹਨੂੰ ਮਾਫ਼ ਕਰਨਾ ਸਿਖਾਇਆ ਹੈ। ਤੇਰੇ ਤੋਂ ਮੈਂ ਨਿਮਰਤਾ ਸਹਿਣਸ਼ੀਲਤਾ ਸਿੱਖੀ ਹੈ, ਇਸ ਕਰਕੇ ਮੈਂ ਤੈਨੂੰ ਅੱਜ ਤੋਂ ਆਪਣਾ ਗੁਰੂ ਮੰਨਿਆ ਹੈ ਅਤੇ ਤੇਰੇ ਵਾਂਗ ਮਵੀ ਆਪਣਾ ਬਾਕੀ ਦਾ ਜੀਵਨ ਸੇਵਾ ਦੇ ਉਦਾ ਦੇਵਾਂਗਾ। ਅਤੇ ਕਹਿੰਦੇ ਉਹਨੇ ਬਾਕੀ ਸਾਰਾ ਜੀਵਨ ਉਸੇ ਤਰ੍ਹਾਂ ਦੀਨ ਦੁਖੀਆਂ ਦੀ ਸੇਵਾ ਕੀਤੀ, ਉਹਨਾਂ ਦਾ ਸਹਾਰਾ ਬਣਿਆ। ਅਤੇ ਅੱਜ ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇੰਨਾ ਸੀ ਕਿ ਆਪਾਂ ਵੀ ਕੁਝ ਚੰਗਾ ਸਿੱਖ ਸਕੀਏ, ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕਮਾਈਏ। ਇਹ ਕਹਾਣੀ ਜ਼ਰੂਰ ਕਾਲਪਨਿਕ ਸੀ ਪਰ ਇਹਦੀ ਸਿੱਖਿਆ ਬਹੁਤ ਵੱਡੀ ਸੀ। ਇਹਦੀ ਸਿੱਖਿਆ ਸਾਡੇ ਚੰਗੇ ਕਰਮ ਬਣਾ ਸਕਦੀ ਆ, ਤਾਂ ਫਿਰ ਆਓ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕਮਾਉਣ ਦੀ ਕੋਸ਼ਿਸ਼ ਕਰੀਏ। ਕਿਉਂਕਿ ਕਈ ਵਾਰ ਜਾਣੇ ਅਣਜਾਣੇ ਵਿੱਚ ਸਾਡੇ ਕੋਲੋਂ ਵੀ ਬਹੁਤ ਗਲਤੀਆਂ ਹੋ ਜਾਂਦੀਆਂ ਨੇ ਪਰ ਆਪਾਂ ਭੁੱਲ ਜਾਂਦੇ ਹਾਂ ਕਿ ਜੋ ਵੀ ਅੱਜ ਕੰਮ ਅਸੀਂ ਕਰ ਰਹੇ ਹਾਂ ਇਹ ਸਾਡੇ ਕਰਮ ਬਣ ਰਹੇ ਆ। ਜੇ ਮਾੜੇ ਕੰਮ ਕਰਾਂਗੇ ਤਾਂ ਮਾੜਿਆਂ ਦਾ ਨਤੀਜਾ ਵੀ ਸਾਨੂੰ ਮਿਲਣਾ, ਜੇ ਚੰਗੇ ਕਰਮ ਕਰਾਂਗੇ ਤਾਂ ਚੰਗਿਆਂ ਦਾ ਵੀ ਫਲ ਸਾਨੂੰ ਮਿਲਣਾ। ਤਾਂ ਫਿਰ ਆਓ ਚੰਗੇ ਕਰਮ ਕਮਾਈਏ। ਸਰਬੱਤ ਦੇ ਭਲੇ ਦੀ ਅਰਦਾਸ ਕਰਨੀ, ਸਰਬੱਤ ਦਾ ਭਲਾ ਕਰਨਾ, ਜੋ ਸੇਵਾ ਕਰਨੀ ਨਿਰਸਵਾਰਥ ਹੋ ਕੇ ਕਰਨੀ, ਦੂਜਿਆਂ ਦੇ ਪ੍ਰਤੀ ਮਨ ਵਿੱਚ ਕਦੇ ਵੀ ਈਰਖਾ ਵੈਰ ਵਿਰੋਧ ਦੀ ਭਾਵਨਾ ਨਹੀਂ ਰੱਖਣੀ। ਜਿੰਨਾ ਹੀ ਭਲਾ ਕਰਾਂਗੇ, ਜਿੰਨਾ ਹੀ ਭਲਾ ਮੰਗਾਂਗੇ ਨਾ, ਓਨਾ ਹੀ ਭਲਾ ਸਾਡਾ ਆਪਣਾ ਹੋਵੇਗਾ। ਤਾਂ ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇ ਕਿਸੇ ਨੂੰ ਕੋਈ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ਼ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।